एक चंगे रिश्ते बिल्ड करने लिए जरूरी होंदा तुसीं अपने लाइफ पार्टनर तो कुछ ना लगो। एक्चुअली चाहिए तो यह है कि तुहाडा लाइफ पार्टनर ही तुहाडा बहुत वधिया दोस्त होवे, क्योंकि जो लुकियां छिपियां जिहां गल्लां निकलदियां ने ना तां रिश्तियां च त्रेड़ आ जांदी, क्योंकि रिश्ते कच्छ अर्गे होंदे। सत श्री अकाल जी, मैं करतार चीमा, तुहाडा स्वागत है साडे शो बेवफाई हिट्स दे विच। अज का एपीसोड बहुत ही दिलचस्प है। इसलिए दिलचस्प है क्योंकि ये जो साड़ी पात्र है सीरत, उन्हें अपने रांझे का प्यार का मीटर नहीं चैक करना, उन्हें सिर्फ ये चैक करना कि वह रांझा काम की करता। कमाल की गल, यही नहीं पता वह रांझा काम की करता, जो सीरत बहु भोली आ रांझा वाला चलाक। सो मिलते हैं अज अपने अज की कहानी के पात्र सीरत में। सत श्री अकाल जी। सीरत जी, साडे शो विच तुहाडा बहुत बहुत स्वागत है। थैंक यू सो मच। अपने बारे दसो। मेरा नाम सीरत चौहान है ते मैं जलंधर शहर तो हाँ, ते मैं एक बुटीक विच चला रही हाँ, ते सब तो लास्ट कर मैं अमन नाल बहुत प्यार करती। दैट्स वेरी नाइस, गुड। तुहाडे चेहरे तो लगता है अमन दा नाम लैंदी ते स्माइल आ जांदी है, ते पर तुसीं अपने अमन बारे की पता करना चाहुंदे? अमन बहुत ही वधिया मुंडा है, उसकी परसनैलिटी भी मैं बहुत अट्रैक्ट करती है। वो अपनी सिस्टर नाल मेरे बुटीक विच आंदा हुंदा सी, ते मैं उसनु अंदरों अंदरों लाइक करती सी, ते मैनू लगदा वो भी करदा सी। ते फिर एक दिन उसने मैनू प्रपोज किया, जिसका मैं बहुत समय तो वेट कर रही सी, एंड इत्थों साडी गल शुरू होई। दैट्स वेरी नाइस, गुड। पर किन्ना चिर हो गया तुहाडे रिलेशनशिप नू? इस नवंबर साडी रिलेशनशिप नू 2 साल हो जाणगे। 2 साल, वेरी नाइस। ओ तुहानू ते शक कोई नहीं है ना? शक का दस सर? शक कोई नहीं सर मैनू उस ते, बट मैं तुहाडे कोल इस करके आई हां, मैं पता करना चाहनी हां कि ओ कम की करदा है। एक्चुअल दे विच ना ओदे कोल बहुत पैसे रहंदे आ, पर मैनू ए नहीं पता कि ओ पैसा आउंदा कित्थों है। ठीक। रोज ओ गड्डियां बदल लैंदा, कदी नवीं गड्डी कदी कुछ, ते मैं पता करना चाहनी हां कि ए किद्दां, मतलब ए गल गलत है ना? वैसे कि जिहड़ा बंदा तुहानू प्यार करदा, तुसीं एक दूजे नूं इन्ना प्यार करदे हो, उहनूं सारियां गल्लां पता ही होणियां चाहीदियां ने। सोलमेट की हुंदा? ठीक है, एक दूजे दे रूह नूं जानण वाले। सो जो तुसीं करदे हो जो ओह करदा, कुछ भी इहो जिहा लुको नहीं होना चाहीदा। कोई गल नहीं, तुहाडे अमन दा कच्चा चिट्ठा असीं फरोलदे हां, इहो जिहे टेढे बंदे नूं सिद्धे करन लई असीं इत्थे बैठे हां। सानूं दिओ थोड़ा जिहा टाइम, फिर तुहानूं फोन करांगे। जी। और नाले फोड़ दें फिर उसकी जन्म पत्री, देख दें तुहाडा अमन टेढ़ा कि सीधा। ठीक है, आई होप सब कुछ वधिया होवे। सब कुछ वधिया होगा, टेंशन ना लो। जे वो माड़ा निकलिया तो तुहानू पता लग जू, फिर भी थोड़े लिए वधिया। जे वो चंगा निकलिया फिर भी थोड़े लिए वधिया। जी। ठीक है, चलो मिलते हैं एक वीक बाद। जी सर। गुड लक। थैंक यू। जहर भी कई तरह का होंगे, मैनू लगता है दो तरह का होंगे। एक तो जिन्हों पी के बंदा एकदम मर जाता, तो दूजा होंगे स्लो पॉइसन, जिन्हों पी के बंदा हौली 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 मर। प्यार मिलया हुआ धोखा या फिर वो झुरते रहना, स्लो पॉइजन ही तो है, बंदा हौली हौली मर ही तरह। खैर, असी अपनी इनवैसटीगेशन पूरी कर ली है, तो सीरत भी अज साडे नाल है। सीरत जी, साढ़े शो में तुहाडा एक बार फिर स्वागत है। थैंक यू जी। तुहानू की लगता की होगा? मैं तो यही दुआ कर रही हूँ कि सब कुछ ठीक ही होवे। चाहे ठीक ना भी होवे। कि मतलब? मैनू तुहाडी गल्लां तों इदां लग रहा भी कुछ तो गड़बड़ है, भी कुछ ठीक नहीं है। तुसीं आप देख लो, असीं इदां शुरू कीती अपनी इनवैसटीगेशन। इनवैसटीगेशन डे 1। लो जी, दिन चढ़ गया अपना, तो मैं आपकी टीम नाल बिल्कुल रेडी हाँ, तो वो जा रही है अमन की गड्डी, अज आप पीछा करांगे, तो देखते हैं की रिजल्ट बनता है। चलो देखिए,
ਸਾਡੀ ਇਹ ਇਨਵੈਸਟੀਗੇਸ਼ਨ ਦੂਜੇ ਕੇਸਿਸ ਨਾਲੋਂ ਬਿਲਕੁਲ ਡਿਫਰੈਂਟ ਹੈ, ਥੋੜਾ ਰਿਸਕੀ ਵੀ ਹੋ ਸਕਦਾ ਹੈ। ਫਿਲਹਾਲ ਸਾਡੀ ਕੈਮਰਾ ਟੀਮ ਆਪਣੀ ਪੂਰੀ ਤਿਆਰੀ ਕਰਕੇ ਅਮਨ ਨੂੰ ਫੋਲੋ ਕਰ ਰਹੀ ਸੀ। ਲੱਗ ਤਾਂ ਮੈਨੂੰ ਠਰਕ ਹੀ ਰਿਹਾ, ਪਤਾ ਨਹੀਂ ਕਿੱਥੇ ਕਿੱਥੇ ਜਾਈ ਜਾ ਰਹੀ। ਅੱਜ ਦਾ ਦਿਨ ਤਾਂ ਖਤਮ ਹੋ ਗਿਆ, ਪਰ ਇਹ ਦਿਨ ਬਹੁਤ ਕਨਫਿਊਜ਼ਿੰਗ ਸੀਗਾ। ਇੱਕ ਕੁੜੀ ਨੂੰ ਮਿਲਦਾ ਹੈ, ਫਿਰ ਦੂਜੀ ਨੂੰ ਮਿਲਦਾ ਹੈ, ਉਹਨੂੰ ਫਿਰ ਘਰ ਛੱਡ ਦਿੰਦਾ। ਮੈਨੂੰ ਤਾਂ ਇਹ ਲੱਗ ਰਿਹਾ ਕਿ ਇਹ ਜਾਂ ਤਾਂ ਠਰਕੀ ਹੈ ਜਾਂ ਫਿਰ ਕੁੜੀਆਂ ਦੀ ਸੇਵਾ ਕਰਦਾ ਰਹਿੰਦਾ। ਚਲੋ ਆਪਾਂ ਕੀ ਲੈਣਾ, ਆਪਾਂ ਤਾਂ ਇਹਦੇ ਕੰਮ ਬਾਰੇ ਪਤਾ ਕਰਨਾ ਤੇ ਆਪਾਂ ਕੱਲ ਪਤਾ ਕਰਕੇ ਰਵਾਂਗੇ। ਤੁਸੀਂ ਜਾਣਦੇ ਹੋ ਨਾ ਕੁੜੀਆਂ ਨੂੰ? ਨਹੀਂ, ਕੌਣ ਨੇ ਇਹ? ਮੈਂ ਤਾਂ ਨਹੀਂ ਜਾਣਦੀ। ਇਹ ਤਾਂ ਫਿਰ ਤੁਹਾਡਾ ਅਮਨ ਹੀ ਦੱਸ ਸਕਦਾ। ਮੈਂ ਹੁਣੇ ਫੋਨ ਕਰਦੀ ਹਾਂ, ਬੁਲਾਵਾਂ ਫੋਨ? ਨਹੀਂ ਨਹੀਂ, ਸਬਰ ਰੱਖੋ। ਪਤਾ ਲੱਗਿਆ ਕੀ ਕੰਮ ਕਰਦਾ? ਨਹੀਂ ਨਹੀਂ ਨਹੀਂ, ਜੋ ਤੁਸੀਂ ਸੋਚ ਰਹੇ ਹੋ ਉਹ ਕੰਮ ਨਹੀਂ ਕਰਦਾ ਇਹ। ਆਪਾਂ ਅੱਗੇ ਦੇਖਦੇ ਹਾਂ। ਤਾਂ ਫਿਰ ਅੱਗੇ ਦੇਖੋ ਅੱਗੇ।
ਇਹ ਅਮਨ ਨਾਂ ਦੇ ਬੰਦੇ ਵੀ ਬੜੇ ਗੁੱਝੇ ਹੁੰਦੇ ਆ, ਪਤਾ ਨਹੀਂ ਕਦੋਂ ਕਿਹੜੇ ਵੇਲੇ ਕੀ ਸੱਪ ਕੱਢਦੇ। ਹੁਣ ਇਹ ਪਹਿਲਾਂ ਤਾਂ ਇੱਕ ਟਾਈਮ 'ਚ ਦੋ ਦੋ ਕੁੜੀਆਂ ਨਾਲ ਗਾਟੀ, ਅਤੇ ਹੁਣ ਇਹਨਾਂ ਕੁੜੀਆਂ ਦਾ ਇਹਦੇ ਨਾਲ ਕੀ ਰਿਸ਼ਤਾ ਉਹ ਵੀ ਨਹੀਂ ਪਤਾ। ਇਹ ਤਾਂ ਹੁਣ ਸਾਨੂੰ ਸਾਡੀ ਏਜੰਟ ਪਤਾ ਨਹੀਂ ਪੈ ਸਕਦਾ। ਮੈਂ ਆ ਚੁੱਕੀ ਹਾਂ ਅੱਜ ਅਮਨ ਦੇ ਘਰ, ਅਤੇ ਅੱਜ ਅਸੀਂ ਇੱਥੋਂ ਉਹਨੂੰ ਟਰੈਕ ਕਰਾਂਗੇ, ਅਤੇ ਮੇਰੀ ਟੀਮ ਮੇਰੇ ਨਾਲ ਹੈ। ਚਲੋ ਚਲੀਏ। ਅਮਨ ਦੇ ਘਰ ਦੇ ਬਾਹਰ ਸਾਡੀ ਟੀਮ ਵੇਟ ਕਰ ਰਹੀ ਸੀ ਕਿ ਉਹ ਕਦੋਂ ਘਰੋਂ ਬਾਹਰ ਆਵੇਗਾ। ਆਖਿਰਕਾਰ ਅਮਨ ਘਰੋਂ ਬਾਹਰ ਆ ਹੀ ਗਿਆ, ਅਤੇ ਫਿਰ ਤਾਨੀਆ ਨੇ ਅਮਨ ਨੂੰ ਫੋਲੋ ਕਰਨਾ ਸ਼ੁਰੂ ਕੀਤਾ। ਆਪਣੀ ਟੌਪ ਐਂਡ ਬੈਗ 'ਤੇ ਤਾਨੀਆ ਨੇ ਕੈਮਰੇ ਸੈੱਟ ਕੀਤੇ ਹੋਏ ਸੀ। ਕੱਟੀ ਕਿੱਧਰ ਗਈ? ਅਸੀਂ ਮਿਸ ਕਰਤੀ ਹੈ। ਟ੍ਰੈਫਿਕ ਦੀਆਂ ਲਾਈਟਾਂ ਮੈਨੂੰ ਲੱਗਦਾ ਨਿਕਲ ਗਈ ਹੱਥੋਂ। ਲੈਫਟ ਲੈਫਟ ਲੈਫਟ। ਹੁਣ ਅਸੀਂ ਅੱਗੇ ਖੜੇ ਹੋ ਕੇ ਵੇਟ ਕਰ ਰਹੇ ਹਾਂ, ਪਤਾ ਨਹੀਂ ਕਿਹਦੇ ਨਾਲ ਲੱਗਾ ਫੋਨ। ਮਾਰਕੀਟ ਵਿੱਚ ਇੱਕ ਮੋਬਾਈਲ ਸ਼ੋਪ 'ਤੇ ਉਹ ਆਪਣੀ ਕਾਰ ਰੋਕਦਾ ਹੈ। ਉਹ ਮੋਬਾਈਲ ਸ਼ੋਪ ਦੇ ਅੰਦਰ ਜਾਂਦਾ ਹੈ। ਉਸ ਦੇ ਬਾਅਦ ਉਹ ਸਿਟੀ ਹੋਟਲ ਦੇ ਅੰਦਰ ਜਾਂਦਾ ਹੈ। ਇਹ ਹੋਟਲ, ਇਹ ਤਾਂ ਸਰ ਸ਼ਹਿਰ ਦਾ ਸਭ ਤੋਂ ਬਦਨਾਮ ਹੋਟਲ ਹੈ।
ਕਿਰਨ ਜੀ ਇਹੋ ਜਿਹਾ ਕੁਝ ਨਹੀਂ ਹੈ ਜੋ ਤੁਸੀਂ ਸੋਚ ਰਹੇ ਹੋ। ਤਾਂ ਫਿਰ ਕੀ ਹੈ ਸਰ? ਗੇਮ ਕੁਝ ਹੋ ਰਹੀ ਹੈ, ਆਪਾਂ ਅੱਗੇ ਦੇਖਦੇ ਹਾਂ, ਪਤਾ ਚੱਲੂਗਾ। ਤਕਰੀਬਨ ਇੱਕ ਘੰਟੇ ਬਾਅਦ ਉਹ ਹੋਟਲ ਤੋਂ ਬਾਹਰ ਆਇਆ। ਅਮਨ ਦੀ ਗੱਡੀ ਰੁਕ ਗਈ ਹੈ ਅਤੇ ਉਹ ਕਿਤੇ ਪੈਦਲ ਜਾ ਰਿਹਾ ਅਤੇ ਮੈਨੂੰ ਲੱਗਦਾ ਮੈਨੂੰ ਵੀ ਉਹਦੇ ਪਿੱਛੇ ਜਾਣਾ ਚਾਹੀਦਾ। ਚਲੋ ਦੇਖਦੇ ਹਾਂ। ਕੀ ਪ੍ਰੋਬਲਮ ਆ ਤੁਹਾਡੀ? ਮੈਂ ਕਦੋਂ ਦਾ ਦੇਖ ਰਿਹਾ ਤੁਸੀਂ ਹੋਟਲ ਤੋਂ ਮੇਰਾ ਪਿੱਛਾ ਕਰ ਰਹੇ ਹਾਂ। ਜਦੋਂ ਮੇਰੇ ਸਾਹਮਣੇ ਆ ਗਿਆ ਸੀ ਮੈਂ ਤਾਂ ਡਰ ਹੀ ਗਈ ਸੀ। ਮੈਨੂੰ ਲੱਗਿਆ ਸਾਡਾ ਤਾਂ ਭਾਂਡਾ ਫੁੱਟ ਹੀ ਜਾਏਗਾ। ਮੈਨੂੰ ਗਲਤ ਫਹਿਮੀ ਹੋ ਗਈ ਸੀ, ਮੈਨੂੰ ਲੱਗਿਆ ਮੇਰਾ ਫਰੈਂਡ ਅਮਿਤ ਹੈ। ਮੇਰਾ ਨਾਮ ਅਮਿਤ ਨਹੀਂ, ਮੈਂ ਅਮਨ ਹਾਂ। ਓਕੇ, ਬਾਏ ਦਾ ਵੇ ਤੁਹਾਡਾ ਨਾਮ ਕੀ ਹੈ? ਤਾਨਿਆ। ਓਕੇ ਬਾਏ। ਗੱਲ ਤਾਂ ਸੁਣੋ, ਚਲ ਛੱਡਦੇ ਆ। ਸ਼ੁਕਰ ਹੈ ਮੈਂ ਉਸ ਦਿਨ ਬਚ ਗਈ। ਜਿਸ ਹਿਸਾਬ ਨਾਲ ਉਹ ਗੱਲ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਮੈਨੂੰ ਲੱਗਦਾ ਉਹ ਹੋਰ ਕੁੜੀਆਂ ਨਾਲ ਵੀ ਰਿਲੇਸ਼ਨਸ਼ਿਪ 'ਚ ਹੈ। ਬਾਕੀ ਕੁਛ ਕਹਿ ਨਹੀਂ ਸਕਦੇ, ਬੰਦਾ ਬੜਾ ਤੇਜ਼ ਹੈ। ਹੋਰ ਕੁੜੀਆਂ ਨਾਲ ਮਤਲਬ? ਸਰ ਮੈਨੂੰ ਤਾਂ ਕੁਝ ਸਮਝ ਹੀ ਨਹੀਂ ਆ ਰਿਹਾ। ਕੂਲ ਡਾਊਨ। ਇਹ ਸਾਡੀ ਏਜੰਟ ਦਾ ਸਿਰਫ ਸ਼ੱਕ ਸੀਗਾ, ਕਹਾਣੀ ਤਾਂ ਕੁਝ ਹੋਰ ਹੀ ਆ। ਕਿਹੜੀ ਕਹਾਣੀ ਸਰ? ਪਤਾ ਕੀ ਆ, ਤੁਹਾਡੀ ਵੀ ਕਹਾਣੀ ਨਾ ਸ਼ਤਰੰਜ ਦੀ ਖੇਡ ਵਾਂਗੂ ਉਲਝੀ ਹੋਈ ਆ, ਇਸ ਕਰਕੇ ਅਸੀਂ ਵੀ ਹਰ ਕੰਮ ਹਰ ਚਾਲ ਪੂਰੀ ਸਿਆਣਪ ਨਾਲ ਸੋਚ ਸਮਝ ਕੇ ਕਰੀਦਾ। ਅੱਗੇ ਦੇਖੋ, ਕਈ ਲੋਕ ਇਹੋ ਜਿਹੇ ਹੁੰਦੇ ਨੇ ਲੋਕਾਂ ਤੋਂ ਆਪਣੀ ਲਵ ਲਾਈਫ ਲੁਕਾ ਕੇ ਰੱਖਦੇ, ਅਤੇ ਜਿਹੜੇ ਲੋਕ ਲੋਕਾਂ ਤੋਂ ਆਪਣੀ ਲਵ ਲਾਈਫ ਲੁਕਾ ਕੇ ਰੱਖ ਸਕਦੇ ਆ
ਉਹਨਾਂ ਲਈ ਛੋਟੀ ਮੋਟੀ ਗੱਲ ਆ ਕਿ ਉਹ ਆਪਣੇ ਪਾਰਟਨਰ ਤੋਂ ਹਰ ਚੀਜ਼ ਲੁਕਾ ਕੇ ਰੱਖ ਸਕਦੇ ਆ, ਚਾਹੇ ਉਹ ਕੰਮ ਆ ਅਤੇ ਚਾਹੇ ਕੋਈ ਹੋਰ ਚੀਜ਼ ਆ। ਇੱਦਾਂ ਦਾ ਹੀ ਸੀ ਅਮਨ। ਮੈਨੂੰ 2 ਦਿਨ ਹੋ ਗਏ ਇਹਦਾ ਪਿੱਛਾ ਕਰਦੀ ਨੂੰ। ਮੋਬਾਈਲ ਸ਼ਾਪ ਤੇ ਪਤਾ ਨਹੀਂ ਬਾਰ ਬਾਰ ਕੀ ਕਰਨ ਆਉਂਦਾ। ਪਤਾ ਤਾਂ ਕਰਨਾ ਪਊਗਾ, ਮਾਜਰਾ ਕੀ ਹੈ। ਇਨਵੈਸਟੀਗੇਸ਼ਨ ਦਾ 2ਰ ਦਿਨ। ਲੋਕੇਸ਼ਨ ਮੋਬਾਈਲ ਸ਼ਾਪ। ਓਕੇ ਓਕੇ ਠੀਕ ਹੈ। ਅੱਜ ਅਮਨ ਮੋਬਾਈਲ ਸ਼ਾਪ ਤੇ ਆ ਰਿਹਾ ਤੇ ਮੈਂ ਅੰਦਰ ਮੋਬਾਈਲ ਸ਼ਾਪ ਤੇ ਜਾਊਂਗੀ ਤੇ ਦੇਖਦੇ ਕੀ ਹੁੰਦਾ। ਅਸੀਂ ਆਪਣੀ ਇਨਵੈਸਟੀਗੇਸ਼ਨ ਵਿੱਚ ਪਤਾ ਕੀਤਾ ਕਿ ਉਹ ਇਸ ਮੋਬਾਈਲ ਸ਼ਾਪ 'ਤੇ ਜ਼ਰੂਰ ਰੁਕਦਾ ਹੈ। ਅਮਨ ਦਾ ਕੋਈ ਨਾ ਕੋਈ ਕਨੈਕਸ਼ਨ ਇਸ ਮੋਬਾਈਲ ਸ਼ਾਪ ਨਾਲ ਜ਼ਰੂਰ ਹੈ। ਇਸੇ ਲਈ ਅੱਜ ਇੱਥੇ ਹੀ ਤਾਨੀਆ ਉਸ ਦਾ ਵੇਟ ਕਰ ਰਹੀ ਹੈ। ਆ ਦੇਖੋ ਮੇਰੇ ਫੋਨ ਨੂੰ ਪਤਾ ਨਹੀਂ ਕੀ ਹੋ ਗਿਆ, ਚੱਲ ਨਹੀਂ ਰਿਹਾ। ਡਿਸਪਲੇ ਨਹੀਂ ਚੱਲ ਰਹੀ। ਡਿਸਪਲੇ ਨਹੀਂ ਚੱਲ ਰਹੀ। ਅੱਛਾ ਰੁਕੋ ਰੁਕੋ, ਇਹ ਤਾਂ ਮੋਬਾਈਲ ਸ਼ਾਪ ਵਾਲਾ ਸੋਨੂ ਹੈ, ਇਹਨੂੰ ਤਾਂ ਜਾਣਦੀ ਹਾਂ ਮੈਂ। ਅੱਛਾ ਫਿਰ ਤੁਸੀਂ ਇਹ ਤੋਂ ਪੁੱਛਿਆ ਨਹੀਂ ਅਮਨ ਬਾਰੇ? ਕਈ ਵਾਰ ਪੁੱਛਿਆ ਸਰ, ਪਰ ਦੱਸਿਆ ਨਹੀਂ ਕੁਝ ਇਹਨੇ। ਹੋ ਸਕਦਾ ਜੋ ਕੁਝ ਕਰ ਰਿਹਾ ਵੀ ਨਾਲ ਮਿਲਿਆ ਹੋਵੇ। ਪਤਾ ਨਹੀਂ, ਤੁਹਾਡਾ ਹੁਣ ਵੀ ਨਾ ਪੂਰੀ ਕੁੱਤੇ ਦੀ ਪੂਛ ਆ, ਇਹਨੂੰ ਸਿੱਧਾ ਕਰਨਾ ਔਖਾ ਬਹੁਤ ਆ, ਪਰ ਅਸੀਂ ਕਰ ਰਹੇ ਹਾਂ ਅਤੇ ਕਰਕੇ ਹਟਾਂਗੇ, ਅੱਗੇ ਦੇਖਦੇ ਹਾਂ। ਪ੍ਰਧਾਨ ਕੰਮ ਕੀਤਾ ਮੇਰਾ? ਓਕੇ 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 ਓਕੇ। ਕਿੰਨਾ ਟਾਈਮ ਲੱਗੂਗਾ? ਕਰਦੇ ਹਾਂ ਛੇਤੀ ਪਲੀਜ਼। ਅੱਧਾ ਘੰਟਾ ਲੱਗੂਗਾ। ਤਾਨੀਆ ਤੁਸੀਂ ਇੱਥੇ ਕਿਵੇਂ? ਐਕਚੁਲੀ ਮੇਰਾ ਫੋਨ ਖਰਾਬ ਹੋ ਗਿਆ ਸੀ ਅਤੇ ਮੈਂ ਲੰਘ ਰਹੀ ਸੀ, ਮੈਂ ਕਿਹਾ ਦਿਖਾ ਦੇਵਾਂ ਇੱਥੋਂ। ਕੋਈ ਚੱਕਰ ਨਹੀਂ, ਆਪਣੇ ਫਰੈਂਡ ਦੀ ਸ਼ੋਪ ਆ, ਅਸੀਂ ਜਮ੍ਹਾਂ ਅਸੀਂ ਤਾਂ 'ਤੇ ਆਏ ਹਾਂ। ਓਕੇ ਨਾਈਸ। ਕਿੰਨਾ ਕੁ ਟਾਈਮ ਲੱਗੂਗਾ ਫੋਨ ਠੀਕ ਹੋਣ 'ਚ? ਟਾਈਮ ਲੱਗੂਗਾ। ਕਿੰਨਾ ਫਿਰ ਵੀ? 10-15। ਅੱਛਾ ਇੰਨਾ ਟਾਈਮ ਕੀ ਕਰੋਗੇ, ਚਾਹ ਪੀਵੋਗੇ ਤੁਸੀਂ? ਨਹੀਂ ਨਹੀਂ, ਚਾਹ ਇੱਥੇ ਨਹੀਂ। ਇੱਥੇ ਨੇੜੇ ਇੱਕ ਚਾਹ ਦੀ ਟੱਪਰੀ ਆ, ਗੁੜ ਵਾਲੀ ਚਾਹ, ਬਹੁਤ ਸਵਾਦ ਬਣਾਉਂਦਾ। ਨਹੀਂ ਥੈਂਕ ਯੂ, ਮੈਂ ਆ ਜੋ। ਉਹਨੇ ਅੱਧਾ ਘੰਟਾ ਗਿਆ, ਉਹਨੇ ਘੰਟਾ ਹੀ ਲਾ ਦੇਣਾ, ਆਪਾਂ ਚਾਹ ਪੀਨੇ। ਨਹੀਂ ਨਹੀਂ ਮੈਂ ਬਾਅਦ 'ਚ ਫੋਨ ਕਰ। ਉਹ ਬਹੁਤ ਸਵਾਦ ਬਣਾਉਂਦਾ, ਆਓ ਕੁਛ ਨਹੀਂ ਹੁੰਦਾ, ਆ ਜੋ ਲੈਟਸ ਗੋ। ਠੀਕ ਹੈ, 5 ਮਿੰਟ ਲੱਗਣੇ ਆ। ਮੇਰਾ ਐਕਚੁਲੀ ਚਲੋ ਮੈਂ ਚੱਲਦਾ, ਸ਼ਾਮ ਦੀ ਬਹੁਤ ਹੋ ਰਹੀ ਆ ਅਤੇ ਮੈਨੂੰ ਇੱਕ ਜ਼ਰੂਰੀ ਕੰਮ ਹੋ ਗਈ ਆ। ਠੀਕ ਹੈ, ਠੀਕ ਹੈ, ਟਾਈਮ ਸਿਰ ਘਰ ਚੱਲ ਜਿਓ ਅਤੇ ਨਾਲੇ ਮੈਂ ਆਫਿਸ ਜ਼ਰੂਰ ਆਊਂਗਾ। ਆਫਿਸ ਤਾਂ ਤੂੰ ਮੇਰੇ ਜ਼ਰੂਰ ਆਏਗਾ। ਐਕਸਕਿਊਜ਼ ਮੀ ਸਰ, ਆ ਜਿਹੜੀ ਤੁਹਾਡੀ ਏਜੰਟ ਕੋ ਜ਼ਿਆਦਾ ਹੀ ਚਿਪਕਰੀ ਹੈ। ਦੇਖੋ ਜਾਲ 'ਚ ਵਸਾਉਣਾ ਜਾਂਦਾ ਕੰਮ, ਉਹਦੇ ਲਈ ਸਾਮ ਦਾਮ ਦੰਡ ਫੇਰ ਸਾਰੇ ਤਰੀਕੇ ਅਪਣਾਉਣੇ ਪੈਂਦੇ ਆ। ਪਰ ਅਮਨ ਮੈਨੂੰ ਬਹੁਤ ਪਿਆਰ ਕਰਦਾ ਹੈ, ਇਹ ਮੈਨੂੰ ਪਤਾ ਹੈ। ਉਹਦੀ ਨਾ ਨੇਚਰ ਥੋੜੀ ਫਰੈਂਕ ਹੈ, ਪਰ ਪਿਆਰ ਤਾਂ ਮੈਨੂੰ ਹੀ ਕਰਦਾ ਬਸ। ਠੀਕ ਹੈ, ਕਰਦਾ ਹੋਊਗਾ, ਪਰ ਆਪਾਂ ਜੋ ਜਾਲ ਵਿਛਾਇਆ ਤਾਨੀਆ ਤੋਂ ਅੱਜ ਤੱਕ ਬਚ ਨਹੀਂ ਸਕਿਆ। ਚਲ ਦੇਖਦੇ
ਗੇਮ ਤਾਂ ਮੈਂ ਵੱਡੀ ਖੇਡ ਰਿਹਾ ਸਾਡੀ ਇਨਵੈਸਟੀਗੇਸ਼ਨ 'ਚ ਕਰਦਾ ਕੁਝ ਨਹੀਂ ਸਾਰਾ ਦਿਨ ਘੁੰਮਦਾ ਰਹਿੰਦਾ ਇੱਕ ਦੋ ਕੁੜੀਆਂ ਨੂੰ ਮਿਲਦਾ ਬਸ ਘੁੰਮਦਾ ਰਹਿੰਦਾ ਵੀ ਕਾ ਵੱਡਾ ਗੁਰੂ ਹੈ ਧਿਆਨ ਰੱਖਣਾ ਮੈਂ ਮਾਰਕੀਟ ਵਿੱਚ ਪਹੁੰਚ ਕੇ ਉਹ ਇੱਕ ਜਵੈਲਰੀ ਸ਼ਾਪ 'ਤੇ ਜਾ ਕੇ ਰੁਕਦਾ ਇਸ ਤੋਂ ਬਾਅਦ ਉਹ ਸੀਰਤ ਦੀ ਬੁਟੀਕ 'ਤੇ ਚਲਾ ਗਿਆ ਇੱਕ ਮਿੰਟ ਪੌਜ਼ ਕਰਿਓ ਸਰ ਇਸ ਦਿਨ ਤਾਂ ਅਮਨ ਨੇ ਮੈਨੂੰ ਗਿਫਟ ਕੀਤਾ ਸੀ ਅੱਛਾ ਤੇ ਉਸ ਦਿਨ ਜਵੈਲਰੀ ਸ਼ਾਪ ਤੋਂ ਤੁਹਾਡੇ ਲਈ ਗਿਫਟ ਲੈਣ ਗਿਆ ਸੀ ਭਾਵੇਂ ਫਲਰਟ ਤਾਨੀਆਂ ਨਾਲ ਕਰਦਾ ਮੈਂ ਤਾਂ ਸੱਚਾ ਪਿਓਰ ਤੁਹਾਨੂੰ ਹੀ ਕਰਦਾ ਹੈ ਖੁਸ਼ ਅੱਗੇ ਦੇਖਦੇ ਹਾਂ ਇਨਵੈਸਟੀਗੇਸ਼ਨ ਦਾ ਤੀਜਾ ਦਿਨ ਸਮਾਂ ਸਵੇਰੇ 10 ਵਜੇ ਆਫਿਸ ਵਿੱਚ ਕੈਮਰੇ ਸੈੱਟ ਕਰ ਦਿੱਤੇ ਗਏ ਸੀ ਤਾਨੀਆ ਵੀ ਹੁਣ ਰੈਡੀ ਸੀ ਬਸ ਵੇਟ ਸੀ ਅਮਨ ਦੇ ਆਉਣ ਦਾ ਇਹ ਆਫਿਸ ਮੇਰੀ ਫਰੈਂਡ ਹੈ ਤੇ ਮੈਂ ਇੱਥੇ ਕੁਝ ਦਿਨਾਂ ਲਈ ਓਨਰ ਹਾਂ ਮੈਂ ਤੇ ਮੇਰੀ ਟੀਮ ਨੇ ਸਾਰੇ ਕੈਮਰੇ ਵੀ ਸੈਟਅਪ ਕਰਤਾ ਤੇ ਮੈਨੂੰ ਲੱਗਦਾ ਹੈ ਅਮਨ ਜ਼ਰੂਰ ਆਊਗਾ ਲਾਉਂਗੇ ਚਾਹ ਕੌਫੀ ਵੈਸੇ ਇਹ ਟਾਈਮ ਤਾਂ ਕੁਛ ਹੋਰ ਪੀਂਦਾ ਜੋ ਤੁਸੀਂ ਪਿਆਰ ਨਾਲ ਪਿਆਓਗੇ ਆਪਾਂ ਪੀ ਲਾਂਗੇ ਅੱਛਾ ਬਿਲਕੁਲ ਆਫਿਸ 'ਚ ਵਧੀਆ ਨਹੀਂ ਲੱਗਦਾ ਆਪਾਂ ਗੱਡੀ 'ਚ ਚੱਲੀਏ ਲੈਟਸ ਗੋ ਚਲੋ ਇੱਕ ਮਿੰਟ ਮੈਂ ਫੋਨ ਲੈਣਾ ਸ਼ੋਰ ਚਲੋ ਤਾਨੀਆ ਦੇ ਸਿਗਨਲ 'ਤੇ ਕਰੂ ਮੈਂਬਰਸ ਨੇ ਗੱਡੀ ਵਿੱਚ ਵੀ ਛੋਟੇ ਛੋਟੇ ਕੈਮਰਾਸ ਲਗਾ ਦਿੱਤੇ ਤੁਹਾਡੇ ਏਜੰਟ ਨੇ ਮੇਰੇ ਤੋਂ ਕੁੱਟ ਖਾ ਲਓ ਕੀ ਚਲ ਆਪਣਾ ਕੰਮ ਕਰਦੀ ਪਈ ਆ ਤੇ ਕੰਮ ਕਰਿਆ ਨਾ ਆਪਣਾ ਇਹਨਾਂ ਚਿਪਕ ਕਿਉਂ ਰਹੀ ਆ ਅਮਨ ਨਾ ਸਿਰਫ ਮੇਰਾ ਫਿਕਰ ਨਾ ਕਰੋ ਤੁਹਾਡਾ ਹੀ ਆ ਪਤੰਦਰ ਰੋ ਵਾਲਿਆਂ ਵਾਂਗੂ ਪਤਾ ਨਹੀਂ ਲੱਗਣ ਦੇ ਰਿਹਾ ਭੋਰਾ ਭੇਦ ਨਹੀਂ ਦੇ ਰਿਹਾ ਕੀ ਕਰਦਾ ਪਰ ਕੋਈ ਨਹੀਂ ਬੱਟੂ ਅਸੀਂ ਵੀ ਪੰਜਾਬ ਪੁਲਿਸ ਵਾਲਿਆਂ ਵਾਂਗੂ ਗੁੱਗੇ ਬੋਲਣ ਲਾ ਦਿੰਦੇ ਛੱਡਦੇ ਅਸੀਂ ਵੀ ਨਹੀਂ ਪਿੱਛਾ
ਕੱਲ ਰਾਤ ਅਮਨ ਮੇਰੇ ਨਾਲ ਬਹੁਤ ਜ਼ਿਆਦਾ ਫਲਰਟ ਕਰ ਰਿਹਾ ਸੀ ਤੇ ਮੈਨੂੰ ਲੱਗਦਾ ਹੈ ਇਸ ਮੌਕੇ ਦਾ ਫਾਇਦਾ ਉਠਾਉਣਾ ਚਾਹੀਦਾ ਹੈ ਉਹਨੂੰ ਹੋਰ ਕਲੋਜ਼ ਕਰਨਾ ਚਾਹੀਦਾ ਚਲੋ ਕਾਲ ਕਰਦੇ ਹਾਂ ਇਨਵੈਸਟੀਗੇਸ਼ਨ ਦਾ ਚੌਥਾ ਦਿਨ ਤਾਨੀਆ ਅਮਨ ਨੂੰ ਕਾਲ ਕਰਦੀ ਹੈ ਤੇ ਇਸ ਕਾਲ ਵਿੱਚ ਇਹ ਗੱਲਬਾਤ ਹੋਈ ਹੈਲੋ ਹਾਈ ਅਮਨ ਹਾਈ ਤਾਨੀਆ ਕੀ ਹਾਲ ਚਾਲ ਬਹੁਤ ਵਧੀਆ ਤੁਸੀਂ ਦੱਸੋ ਮੈਂ ਵੀ ਬਹੁਤ ਵਧੀਆ ਯੂ نو ਵਟ ਮੈਂ ਹੁਣੇ ਤੁਹਾਨੂੰ ਯਾਦ ਕਰ ਰਿਹਾ ਸੀਗਾ ਅੱਛਾ ਹਾਂ ਮੈਨੂੰ ਯਾਦ ਕਰ ਰਹੇ ਸੀ ਹਾਂਜੀ ਝੂਠੇ ਉਹ ਸੱਚੀ ਯਾਰ ਮੈਂ ਤਾਂ ਈਵਨ ਅੱਜ ਆਪਣੇ ਦੋਨਾਂ ਦੇ ਮਿਲਣ ਦਾ ਪਲਾਨ ਵੀ ਬਣਾਇਆ ਸੀ ਅੱਛਾ ਆ ਜਾਓ ਫਿਰ ਉਹ ਨਹੀਂ ਯਾਰ ਇੱਥੇ ਨਹੀਂ ਐਕਚੁਅਲੀ ਅੱਜ ਆਪਾਂ ਹੋਟਲ 'ਚ ਮਿਲਦੇ ਹਾਂ ਜਿੱਥੇ ਸਿਰਫ ਮੈਂ ਤੇ ਤੁਸੀਂ ਹੋਟਲ ਯਾਰ ਨਹੀਂ ਯਾਰ ਮੈਨੂੰ ਤਾਂ ਬਹੁਤ ਔਕਵਰਡ ਲੱਗ ਰਿਹਾ ਯਾਰ ਤੁਹਾਨੂੰ ਮੈਂ ਤਾਂ ਭਰੋਸਾ ਨਹੀਂ ਭਰੋਸਾ ਤਾਂ ਹੈ ਪਰ ਫਿਰ ਵੀ ਜੇ ਭਰੋਸਾ ਹੈ ਤਾਂ ਟੈਨਸ਼ਨ ਨਾ ਲਓ ਆ ਜਾਓ ਅੱਛਾ ਚਲੋ ਕਿੰਨੇ ਵਜੇ ਤੁਸੀਂ ਇੱਦਾਂ ਕਰੋ 11 ਵਜੇ ਤੱਕ ਆ ਜਾਓ ਲੋਕੇਸ਼ਨ ਮੈਂ ਤੁਹਾਨੂੰ ਵਟਸਐਪ ਕਰ ਦਿੰਦਾ ਠੀਕ ਹੈ ਮਿਲਦੇ ਹਾਂ ਫਿਰ ਯਾ ਸੋ ਸੀ ਯੂ ਓਕੇ ਓਕੇ ਜੀ ਬਾਏ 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 ਲਓ ਜੀ ਇਹ ਤਾਂ ਪਿੰਜਰੇ 'ਚ ਫਸ ਗਿਆ ਹੁਣ ਆਪਾਂ ਪਤਾ ਲਗਾਉਂਦੇ ਹਾਂ ਲਓ ਜੀ ਆਪਾਂ ਉਹਦੀ ਦਿੱਤੀ ਲੋਕੇਸ਼ਨ 'ਤੇ ਪਹੁੰਚ ਗਏ ਹਾਂ ਅਤੇ ਕੈਮਰਾ ਮੈਂ ਸੈੱਟ ਕਰ ਲਿਆ ਚਲੋ ਦੇਖਦੇ ਹਾਂ ਇੱਕ ਮਿੰਟ ਬੈਠੋ ਮੈਂ ਆਇਆ ਠੀਕ ਆ Are you comfortable? Order the Yush. Dekh lo. Main dekho. You have to order. Achha. ਅੱਜ 2 ਦਿਨ ਹੋ ਗਏ ਸਾਡੀ ਇਨਵੈਸਟੀਗੇਸ਼ਨ ਵਿੱਚ ਹੀ ਰਹੂਗੀ
ਇਹ ਵੀ ਜਾਣ ਕੇ ਤੁਹਾਨੂੰ ਹੈਰਾਨੀ ਹੋਵੇਗੀ ਕਿ ਕਈ ਵਾਰ ਅਜਿਹਾ ਹੁੰਦਾ ਸਿਰ ਨੂੰ ਸਵਾ ਸਿਰ ਟੱਕਰ ਜਾਂਦਾ ਅਤੇ ਸ਼ਾਇਦ ਸਾਨੂੰ ਉਹ ਵੀ ਟੱਕਰ ਗਿਆ ਸੀ ਪਰ ਅਸੀਂ ਵੀ ਪਿੱਛਾ ਨਹੀਂ ਛੱਡਿਆ ਪਤੰਦਰ ਇਹੋ ਜਿਹਾ ਖਿਡਾਰੀ ਨਿਕਲਿਆ ਭੂਰਾ ਵੀ ਸਾਡੇ ਲੀਡ ਹੱਥ ਨਹੀਂ ਦੇ ਰਿਹਾ ਪਰ ਅਸੀਂ ਪਿੱਛਾ ਕਰਾਂਗੇ ਇਸ ਵਾਰ ਸਾਡੀ ਇਨਵੈਸਟੀਗੇਸ਼ਨ ਵਿੱਚ ਸਾਡੇ 'ਤੇ ਹੀ ਪਲਟਵਾਰ ਹੋ ਗਿਆ ਇਹ ਹੁਣ ਸਾਡੀ ਏਜੰਟ ਦੀ ਇੱਜ਼ਤ ਦਾ ਸਵਾਲ ਸੀ ਕਿਉਂਕਿ ਅਮਨ ਨੂੰ ਅਸੀਂ ਰਿਕਾਰਡ ਨਹੀਂ ਕਰ ਰਹੇ ਸੀ ਉਹ ਵੀ ਸਾਨੂੰ ਰਿਕਾਰਡ ਕਰ ਰਿਹਾ ਸੀ ਉਸਨੇ ਸਾਡੇ ਏਜੰਟ ਨੂੰ ਹੋਟਲ ਵਿੱਚ ਬੁਲਾ ਕੇ ਉਸਦਾ MMS ਬਣਾ ਲਿਆ ਅਤੇ ਸਾਡੀ ਏਜੰਟ ਨੂੰ ਹੀ ਪੈਸਿਆਂ ਲਈ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਸੀ ਤੁਹਾਨੂੰ ਪਤਾ ਲੱਗ ਗਿਆ ਕੀ ਕੰਮ ਕਰਦਾ ਹੁਣ ਕੀ ਕਰਨਾ ਕੱਚੀਆਂ ਮੈਡਮ ਸਾਡਾ ਪਲਾਨ ਬੀ ਵੀ ਹੈਗਾ ਸਾਡੀ ਏਜੰਟ ਦੀਕਸ਼ਾ ਉਸ ਦਿਨ ਜਦੋਂ ਅਮਨ ਤਾਨੀਆ ਨੂੰ ਮਿਲਣ ਗਿਆ ਉਸਨੇ ਮੈਨੂੰ ਵੀ ਆਪਣਾ ਨੰਬਰ ਦਿੱਤਾ ਪਰ ਮੈਂ ਉਸ ਨਾਲ ਕੋਈ ਗੱਲ ਨਹੀਂ ਕੀਤੀ ਕਿਉਂਕਿ ਤਾਨੀਆ ਆਪਣਾ ਕੰਮ ਕਰ ਰਹੀ ਸੀ ਉਸਨੇ ਫਿਰ ਤਾਨੀਆ ਨੂੰ ਬਲੈਕਮੇਲ ਕੀਤਾ ਅਸੀਂ ਉਹਨੂੰ ਰੰਗੇ ਹੱਥ ਫੜਨਾ ਚਾਹੁੰਦੇ ਸੀ ਇਸ ਕਰਕੇ ਕਰਤਾਰ ਸਰ ਦੇ ਕਹਿਣ 'ਤੇ ਮੈਂ ਉਸਦੀ ਬੁਲਾਈ ਹੋਈ ਜਗ੍ਹਾ 'ਤੇ ਗਈ ਚੱਲੀਏ ਚਲੋ ਸਰ ਪਤਾ ਕਰਕੇ ਆਪਾਂ ਲੋਕੇਸ਼ਨ 'ਤੇ ਚੱਲਦੇ ਹਾਂ ਉੱਥੇ ਰੰਗੇ ਹੱਥੀ ਫੜਦੇ ਹਾਂ ਔਰ 100% ਹੈ ਕਦੋਂ ਵੀ ਕਿਤੇ ਵੀ ਪਹੁੰਚੀ ਇਹੋ ਜਿਹੀ ਹਰਕਤ ਹੀ ਕਰਦਾ ਹੋਊਗਾ ਚੱਲੀਏ ਜਾਂਦੇ ਜਾਂਦੇ ਥੋੜ੍ਹਾ ਜਿਹਾ ਹੋਰ ਨੋ ਲਿਓ ਠੀਕ ਹੈ ਆ ਜਾਓ ਸਿੱਧਾ ਸਿੱਧਾ ਬਿਲਕੁਲ ਬਾਹਲੀ ਦੂਰ ਨਹੀਂ ਰਹਿ ਗਿਆ ਹਾਂ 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 ਠੀਕ ਹੈ ਠੀਕ ਹੈ ਠੀਕ ਹੈ You're 200 meters, turn left. Yeah. Right, right. You okay? ਬਾਹਰ ਨਿਕਲ ਦੱਸਦਾ ਕੌਣ ਫੋਨ ਕੱਟ ਤੈਨੂੰ ਬਾਅਦ ਦੱਸਦੇ ਕੌਣ ਫੋਨ ਕੱਟ ਤੂੰ ਫੋਨ ਕੱਟ ਫੋਨ ਪਾਸਵਰਡ ਕੀ ਇਹਦਾ ਸੀਰਤ 1-2-3 ਸੀਰਤ 1-2-3 ਪਾਸਵਰਡ ਨੀ ਸੀਰਤ ਦੇ ਨਾਂ ਤੇ ਬਈ ਮੈਂ ਦੱਸਦਾ ਤੈਨੂੰ ਆ ਸਾਰੇ ਜਿਹੜੇ ਮੀਡੀਆ ਦੇਖ ਰਹਾ ਤੂੰ ਦੱਸਦਾ ਇਕੱਲਾ ਨਹੀਂ ਆ ਤੂੰ ਸੀਰਤ ਬਈ ਗੱਲ ਕੀ ਹੋ ਗਈ ਆ ਤੂੰ ਆ ਜਿਹੜਾ ਧੰਦਾ ਫੜਿਆ ਨਾ ਜਿਹੜਾ ਤੂੰ ਧੰਦਾ ਕਰਦਾ ਹੈਗਾ ਵੀ ਕੁੜੀਆਂ ਨੂੰ ਬਲੈਕਮੇਲ ਕਰਕੇ ਇੱਕੋ ਤਾਂ ਅਮੀਰ ਬਣਨਾ ਪਰ ਜ਼ਿੰਦਗੀ 'ਚ ਕੋਈ ਸ਼ਾਰਟਕੱਟ ਨਹੀਂ ਹੁੰਦਾ ਸਮਝ ਗਿਆ ਨਾ ਸੀਰਤ ਤੂੰ ਇੱਥੇ ਇਹ ਕਰ ਦੱਸ ਤੂੰ ਯਾਰ ਤੂੰ ਮਾਨੇ ਟ੍ਰੈਪ ਆ ਕਿੰਨਾ ਘਟਿਆ ਇਨਸਾਨ ਮੈਨੂੰ ਫਸਾ ਰਿਹਾ ਇਹ ਮੈਂ ਜਾਣਦਾ ਤੱਕ ਨਹੀਂ ਆ ਦੇ ਆ ਦੇ ਆ ਦੇ ਉਹ ਕੁੜੀਆਂ ਦੇ ਵੀਡੀਓ ਆ ਕੀ ਨੇ ਕਿਹੜੀਆਂ ਕੁੜੀਆਂ ਦੇ ਵੀਡੀਓ ਰੱਖੀਆਂ ਤੂੰ ਸੀਰਤ ਮੈਂ ਐਸਾ ਬਾਪੂ ਮੈਂ ਸਾਰੇ ਮੈਨੂੰ ਹਲਕਾ ਸੁਣ ਬਈ ਇੱਕ ਮਿੰਟ ਯਾਰ ਬਾਈ ਦੀ ਗੱਲ ਸੁਣ ਤੂੰ ਪਹਿਲਾਂ
ਆ ਕਿਹੜੀਆਂ ਕੁੜੀਆਂ ਲਈ ਵੀਡੀਓ ਕਾਤ ਰੱਖੀ ਵਿੱਚ ਸੀਰਤ ਮੈਂ ਇਹ ਸਭ ਆਪਣੇ ਫਿਊਚਰ ਲਈ ਕਰ ਰਹੀ ਯਾਰ ਕਿਹੜਾ ਫਿਊਚਰ ਕਿਹੜਾ ਫਿਊਚਰ ਦੀ ਗੱਲ ਕਰਦਾ ਤੂੰ ਇਹ ਫਿਊਚਰ ਸੀਰਤ ਮੇਰੀ ਗੱਲ ਤਾਂ ਸਾਹਮਣੇ ਆ ਗਈ ਕਿੰਨਾ ਪਿਆਰ ਹੀ ਕੀਤਾ ਸੀ ਮੈਂ ਵੀ ਤੈਨੂੰ ਬਹੁਤ ਪਿਆਰ ਕਰਦਾ ਯਾਰ ਇਹ ਪਿਆਰ ਹੁੰਦਾ ਆ ਜਿਹੜੀਆਂ ਕੁੜੀਆਂ ਨੂੰ ਤੂੰ ਬਲੈਕਮੇਲ ਕਰਦਾ ਜਿਹਨਾਂ ਤੋਂ ਪੈਸੇ ਖਾਂਦਾ ਇਹ ਕਾਹਦੇ ਲਈ ਉਹ ਜ਼ਿੰਦਗੀ 'ਚ ਕੋਈ ਸ਼ਾਰਟਕੱਟ ਨਹੀਂ ਹੁੰਦਾ ਠੀਕ ਹੈ ਨਾ ਤੁਹਾਡੇ ਘਰ ਵੀ ਧੀਆਂ ਭੈਣਾਂ ਹੋਣਗੀਆਂ ਮਾਵਾਂ ਹੋਣਗੀਆਂ ਜੇ ਉਹਨਾਂ ਨੇ ਕੋਈ ਵੀਡੀਓ ਬਣਾ ਕੇ ਬਲੈਕਮੇਲ ਕਰਕੇ ਇਹੋ ਜਿਹਾ ਕੁਛ ਕਰੇ ਤਾਂ ਕੀ ਕਰੇਗਾ ਕੁਛ ਸ਼ਰਮ ਆਉਂਦੀ ਹੈ ਤੈਨੂੰ ਸ਼ਕਲ ਦੇਖ ਦੀ ਸੀਰਤ ਮੈਂ ਕਦੇ ਕਿਸੇ ਕੁੜੀ ਨਾਲ ਗਲਤ ਨਹੀਂ ਕੀਤਾ ਮੈਂ ਮੰਨਦਾ ਮੈਂ MMS ਬਣਾਏ ਸੀ ਯਾਰ ਪਰ ਮੈਂ ਕਦੇ ਕਿਸੇ ਕੁੜੀ ਨਾਲ ਫਿਜ਼ੀਕਲ ਨਹੀਂ ਹੋਇਆ ਯਾਰ ਮੈਂ ਤੈਨੂੰ ਬਹੁਤ ਪਿਆਰ ਕਰਦਾ ਯਾਰ ਉਹ ਯਾਰ ਪਿਆਰ ਨੂੰ ਸਾਡੇ ਯਾਰ ਤੂੰ ਆ ਕੁੜੀਆਂ ਦੇ MMS ਕਦੋਂ ਬਣਾਇਆ ਤੂੰ ਇਹਨੂੰ ਪੁਲਿਸ ਦੇ ਹਵਾਲੇ ਕਰਨਾ ਕੀ ਕਰਨਾ ਸੀਰਤ ਮੇਰੀ ਗੱਲ ਸੁਣ ਇੱਕ ਵਾਰ ਇਹਨੂੰ ਪੁਲਿਸ ਦੇ ਹਵਾਲੇ ਕਰਨਾ ਕੀ ਕਰਨਾ ਸੀਰਤ ਐਡੀ ਗਲਤੀ ਕਰਨ ਦੇ ਬਾਵਜੂਦ ਵੀ ਤੈਨੂੰ ਕਹਿ ਰਹੀ ਆ ਕਿ ਇਹਨੂੰ ਪੁਲਿਸ ਦੇ ਹਵਾਲੇ ਨਹੀਂ ਕਰਨਾ ਸੰਗ ਕਰ ਕੁਛ ਸ਼ਰਮ ਕਰ ਕੁਛ ਉਹ ਜਿਹੜੀਆਂ ਦੀ ਇੰਨੀ ਦੀ ਜ਼ਿੰਦਗੀ ਜਿਹਦਾ ਵੀਡੀਓ ਡਿਲੀਟ ਕੀਤੀ ਆ ਇੰਨੀ ਜ਼ਿੰਦਗੀ ਬਰਬਾਦ ਕਰਨ ਲੱਗਿਆ ਕਾਹਦੇ ਲਈ ਸੀਰਤ ਮੈਂ ਅੱਗੋਂ ਨਹੀਂ ਕਰਦਾ ਸੌਰੀ ਸੌਰੀ ਸੀਰਤ ਮੈਂ ਅੱਗੋਂ ਨਹੀਂ ਕਰਦਾ ਸੌਰੀ ਸੌਰੀ ਮੰਗਣ ਵਾਲੀ ਗੱਲ ਹੈ ਤੂੰ 7 ਕੁੜੀਆਂ ਦੀ ਵੀਡੀਓ ਬਣਾ ਕੇ ਤੁਹਾਡੇ ਘਰ ਕੋਈ ਧੀ ਭੈਣ ਕੋਈ ਮਾਂ ਹੈ ਕਿ ਨਹੀਂ ਹੈ ਜੀ ਵੀ ਕੁੱਖੋ ਜੰਮਿਆ ਵੀ ਤਾਂ ਮਾਂ ਹੀ ਆ ਤੇਰੀ ਭੈਣ ਨਾਲ ਜੇ ਮੇਰੇ ਨਾਲ ਕਿਸੇ ਨੇ ਐਵੇਂ ਦਾ ਕੁਛ ਕੀਤਾ ਹੁੰਦਾ ਤਾਂ ਕੀ ਬੀਤੇ ਦਾ ਰਹਤੇ ਸਰ ਇਹਨੂੰ ਜਿੱਥੇ ਮਰਜ਼ੀ ਲੈ ਜਾ ਸੋ ਇਹ ਸੀ ਅਮਨ ਦੀ ਕਹਾਣੀ ਸਮਾਜ 'ਚ ਇਹੋ ਜਿਹੇ ਹੋਰ ਵੀ ਬਹੁਤ ਸ਼ਰਾਰਤੀ ਅਨਸਰ ਨੇ ਜੋ ਗਲਤ ਕੰਮ ਕਰਕੇ ਧੀਆਂ ਭੈਣਾਂ ਨੂੰ ਬਲੈਕਮੇਲ ਕਰਕੇ ਪੈਸਾ ਕਮਾਉਣਾ ਚਾਹੁੰਦੇ ਨੇ ਪਰ ਜ਼ਿੰਦਗੀ ਵਿੱਚ ਅਜਿਹਾ ਸ਼ਾਰਟਕੱਟ ਕੋਈ ਨਹੀਂ ਸੁਧਰ ਜਾਵੇ ਸਮਾਜ ਦੇ ਸ਼ਰਾਰਤੀ ਅਨਸਰ ਤੁਹਾਡੇ ਘਰ ਵੀ ਧੀਆਂ ਨੇ ਭੈਣਾਂ ਨੇ ਮਾਵਾਂ ਨੇ ਉਹਨਾਂ ਨੇ ਕੁੱਖਾਂ ਵੀ ਇਹਨਾਂ ਕੁੜੀਆਂ ਦੀਆਂ ਕੁੱਖਾਂ ਵਰਗੀਆਂ ਉਹਨਾਂ ਦੇ ਵੀ ਅਰਮਾਨ ਤੁਹਾਡੇ ਇਹਨਾਂ ਕੁੜੀਆਂ ਵਰਗੇ ਨੇ ਜ਼ਿੰਦਗੀ 'ਚ ਕਦੇ ਵੀ ਕੋਈ ਸ਼ਾਰਟਕੱਟ ਨਹੀਂ ਹੁੰਦਾ ਬਾਜ ਆ ਜਾਓ ਆਪਣੀ ਹਰਕਤਾਂ 'ਤੇ ਜਦੋਂ ਰੱਬ ਮਾਰਦਾ ਨਾ ਬਹੁਤ ਬੁਰੇ ਤਰੀਕੇ ਨਾਲ ਮਾਰਦਾ ਕਰਨੀਆਂ ਭਰਨੀਆਂ ਸਭ ਇੱਥੇ ਹੀ ਨੇ ਬਸ ਥੋੜ੍ਹਾ ਵਕਤ ਦਾ ਹੇਰ ਫੇਰ ਹੈ ਅਤੇ ਇਹਨਾਂ ਮਾਸੂਮ ਧੀਆਂ ਭੈਣਾਂ ਨਾਲ ਖੇਡਣਾ ਬੰਦ ਕਰੋ ਸੋ ਇਹ ਸੀ ਸਾਡੇ ਅਮਨ ਦੀ ਕਹਾਣੀ ਅਤੇ ਸਾਡੀ ਸੀਰਤ ਦੀ ਕਹਾਣੀ ਜੇ ਤੁਹਾਨੂੰ ਵੀ ਲੱਗਦਾ ਕਿ ਤੁਹਾਨੂੰ ਤੁਹਾਡੇ ਪਾਰਟਨਰ 'ਤੇ ਸ਼ੱਕ ਹੈ ਜਾਂ ਤੁਹਾਡਾ ਪਾਰਟਨਰ ਤੁਹਾਨੂੰ ਚੀਟ ਕਰ ਰਿਹਾ ਹੈ ਜਾਂ ਕਿਸੇ ਤਰੀਕੇ ਦੀ ਬਦਸਲੂਕੀ ਹੋ ਰਹੀ ਹੈ ਤਾਂ ਤੁਸੀਂ ਵੀ ਸਾਡੇ ਆਫਿਸ ਆ ਸਕਦੇ ਹੋ ਸਾਡੇ ਸ਼ੋਅ ਵਿੱਚ ਆ ਸਕਦੇ ਹੋ ਅਸੀਂ ਕਰਾਂਗੇ 100% ਇਮਾਨਦਾਰੀ ਨਾਲ 100% ਇਨਵੈਸਟੀਗੇਸ਼ਨ ਸੋ ਮਿਲਦੇ ਹਾਂ ਅਗਲੇ ਐਪੀਸੋਡ ਦੇ ਵਿੱਚ ਅੱਜ ਤੱਕ ਕਰਤਾਰ ਚੀਮੇ ਦੀ ਸਤਿ ਸ਼੍ਰੀ ਅਕਾਲ